ਅੱਜ ਆਪਾਂ ਗੱਲ ਕਰਨੀ ਹੈ ਜਿਹੜਾ ਪਰਚਾ ਦਰਜ ਹੋਇਆ ਆਨ 에ਅਰ ਦੇ ਪੱਤਰਕਾਰ ਨੇ ਜਿਹੜੇ ਸਿਮਰਜੋਤ ਸਿੰਘ ਮੱਕੜ ਉਹਨਾਂ ਤੇ ਅੱਜ ਇੱਕ ਮੁਕੱਦਮਾ ਦਰਜ ਕੀਤਾ ਗਿਆ ਤੇ ਮੁਕੱਦਮਾ ਬੜਾ ਖਤਰਨਾਕ ਆ। ਧਾਰਾ ਇਹੋ ਜਿਹੀ ਲਾਈ ਗਈ ਹੈ ਵੀ 3 ਸਾਲ ਜ਼ਮਾਨਤ ਨਹੀਂ ਹੈਗੀ ਇਸ ਮੁਕੱਦਮੇ ਚ। ਪਾਸਕੋ ਐਕਟ ਜਿਹਨੂੰ ਕਹਿੰਦੇ ਆ, ਪਾਸਕੋ ਕਾਨੂੰਨ ਆ ਜਿਹੜਾ, ਕਿਸੇ ਬੱਚੇ ਦੇ ਨਾਲ ਬਦਫੈਲੀ ਕਰਨ ਦਾ ਕਾਨੂੰਨ, ਉਹ ਸਿਮਰਜੋਤ ਮੱਕੜ ਤੇ ਹੋਇਆ ਜਿਹੜਾ ਆਨ 에ਅਰ ਦਾ ਪੱਤਰਕਾਰ ਆ। ਮੱਕੜ ਦੇ ਨਾਲ ਵਿਚਾਰਕ ਬਖਰੇਵੀ ਵੀ ਹੈਗੇ ਆ, ਮਤਭੇਦ ਵੀ ਹੈਗੇ ਆ, ਪਰ ਇਸ ਦੇ ਬਾਵਜੂਦ ਜਿਸ ਤਰੀਕੇ ਦੇ ਨਾਲ ਇੱਕ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਸਰਕਾਰ ਜਾਂ ਕੁਛ ਉਹ ਬੰਦੇ ਜਿਹੜੇ ਪੰਜਾਬ ਦਰਦੀ ਹੋਣ ਦਾ ਢੌਂਗ ਕਰਦੇ ਰਹੇ ਨੇ, ਦੂਜੀਆਂ ਸਰਕਾਰਾਂ ਵੇਲੇ ਡਰਾਮੇ ਕਰਦੇ ਰਹੇ ਨੇ, ਅੱਜ ਕੱਲ ਸਰਕਾਰੀ ਪੱਤਰਕਾਰ ਬਣੇ ਹੋਏ ਨੇ, ਉਹਨਾਂ ਦੀ ਗੱਲ ਕਰਨੀ ਹੈ ਕਿ ਪਰਚਾ ਦਰਜ ਹੋਇਆ ਕਿਵੇਂ ਆ। ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ, ਉਹ ਵੀਡੀਓ ਸੁਣਿਓ। ਇੱਕ ਬੀਬੀ ਆ, ਰੋਜੀ ਸਰੀਨ ਜੀ ਦਾ ਨਾਂ ਹੈ, ਉਹ ਕੁਛ ਬੋਲ ਰਹੀ ਹੈ, ਪਹਿਲਾਂ ਉਹ ਸੁਣ ਲਿਓ, ਫਿਰ ਆਪਾਂ ਉਦੋਂ ਅੱਗੇ ਜਿਹੜੀ ਸਾਰੀ ਗੱਲਬਾਤ ਆ ਉਹਨਾਂ ਨਾਲ ਸਾਂਝੀ ਕਰਨੀ ਹੈ ਵੀ ਮੱਕੜ ਤੇ ਜਿਹੜਾ ਪਰਚਾ ਹੋਇਆ, ਪਾਸਕੋ ਐਕਟ ਲੱਗਿਆ ਬੱਚੇ ਨਾ ਬਦਫੈਲੀ ਕਰਨ ਦਾ, ਉਹ ਕਿਹੜੇ ਸਰਕਾਰੀ ਪੱਤਰਕਾਰ ਨੇ ਉਹਨੂੰ ਫੋਨ ਕੀਤਾ, ਪਹਿਲਾਂ ਧਮਕੀ ਦਿੱਤੀ ਹੈ ਲਤੀਫਪੁਰੇ ਵਾਲੀਆਂ ਖਬਰਾਂ ਦਾ ਕਰਕੇ, ਉਹ ਸਾਰੀ ਗੱਲਬਾਤ ਆਪਾਂ ਕਰਦੇ ਹਾਂ। ਪਹਿਲਾਂ ਉਸ ਬੀਬੀ ਦੀ ਵੀਡੀਓ ਸੁਣਿਓ। आप सभी को नमस्कार, मैं रोजी सरीन, चेयरपर्सन चाइल्ड वेलफेयर कमेटी पटियाला। आप सभी की जानकारी में ये बात लेकर आना चाहूंगी, 10 नवंबर को मैंने एक शेल्टर होम में विजिट किया था, जहां पर मेरी जानकारी में आया कि कुछ बच्चे सुडोमी में इन्वॉल्व हैं, अप्राकृतिक यौन संबंध। ये बच्चों के नैतिक विकास के लिए बहुत गलत है, और बाकी बच्चे जो शेल्टर होम में बच्चे रह रहे हैं, जो CNCP कैटेगरी में फॉल करते हैं, ये उनके लिए भी गलत है, क्योंकि इन चीजों का असर उन बच्चों के भी मानसिक विकास पर पड़ रहा था। मैंने इस सारी क्रिया के खिलाफ पुलिस में रिपोर्ट करने के बारे में ये लेटर लिखा, और 25 तारीख को 11 दिन का इंतजार मुझसे करवाया गया, क्योंकि ये मैटर मेरे हाथ से लेके प्रिंसिपल मजिस्ट्रेट को दे दिया गया था, चाइल्ड प्रोटेक्शन ऑफिसर की तरफ से। लेकिन वहां से उनके लेटर आने के बाद, डालसा के लेटर आने के बाद, ये प्रिंसिपल मजिस्ट्रेट नहीं करेंगी, चेयरपर्सन चाइल्ड वेलफेयर कमेटी करेगी। मैंने 25 तारीख को FIR के लिए लिख दिया, कोई कार्रवाई नहीं हुई, क्योंकि अगर किसी शेल्टर होम की कोई बात बाहर आती है, अगर कोई कार्रवाई नहीं होती है, तो सरकार को ऐसा लगता है कि ये हमारे अंडर शेल्टर होम है, ये शायद सरकार की बदनामी है, जबकि हम जो विजिल ब्लोअर के तौर पर काम कर रहे हैं। ਚਲੋ, ਬਾਕੀ ਜਿਹੜੀ ਇਹ ਬੀਬੀ ਬੋਲੀ ਆ ਉਹ ਗੱਲਬਾਤ ਤੁਹਾਨੂੰ ਮੈਂ ਦੱਸ ਦਿੰਦਾ। ਪਹਿਲਾਂ ਇਸ ਮਸਲੇ ਤੇ ਆਪਾਂ ਗੱਲ ਕਰਨੀ ਹੈ ਕਿ ਕਿੰਨਾ ਗੰਭੀਰ ਮਸਲਾ ਹੈ, ਤੇ ਸਰਕਾਰ ਨੇ ਇਹਨੂੰ ਦੱਬਣ ਦੀ ਕੋਸ਼ਿਸ਼ ਕੀਤੀ, ਦਲਾਲ ਪੱਤਰਕਾਰਾਂ ਨੇ ਇਹਨੂੰ ਦੱਬਣ ਦੀ ਕੋਸ਼ਿਸ਼ ਕੀਤੀ। ਉਹ ਕਿਹੜੇ ਦਲਾਲ ਪੱਤਰਕਾਰ ਨੇ ਉਹਨਾਂ ਦਾ ਵੀ ਆਪਾਂ ਜ਼ਿਕਰ ਕਰਾਂਗੇ, ਆਪਾਂ ਨਾਂ ਲਵਾਂਗੇ ਅੱਜ ਵੀ ਕਿਹੜਾ ਉਹ ਦਲਾਲ ਪੱਤਰਕਾਰ ਆ। ਪਹਿਲਾਂ ਤਾਂ ਇਹ ਅਨਾਥ ਆਸ਼ਰਮ ਦੇ ਵਿੱਚ ਅਧਿਕਾਰੀ ਹੈ ਬੀਬੀ, ਰਾਜਪੁਰੇ ਜਿਹੜੇ ਅਨਾਥ ਜਵਾਕ ਨੇ ਉਹ ਰਹਿੰਦੇ ਨੇ, ਉਹ ਸਰਕਾਰੀ ਅਨਾਥ ਆਸ਼ਰਮ ਹੈ ਪੰਜਾਬ ਸਰਕਾਰ ਦਾ, ਉੱਥੇ ਜਵਾਕਾਂ ਦੇ ਨਾਲ, ਛੋਟੇ ਜਵਾਕਾਂ ਦੇ ਨਾਲ, ਜਿਹੜੇ ਕੋਈ 5 ਸਾਲ ਦਾ, ਕੋਈ 7 ਸਾਲ ਦਾ, ਕੋਈ 10 ਸਾਲ ਦਾ, ਉਹਨਾਂ ਦੇ ਨਾਲ ਜਿਹੜੇ ਵੱਡੇ ਜਵਾਕ ਨੇ 10-15 ਸਾਲ ਦਾ, ਕੁਛ 17-18 ਸਾਲ ਦਾ, ਉਹਨਾਂ ਜਵਾਕਾਂ ਵੱਲੋਂ ਬਦਫੈਲੀਆਂ ਕੀਤੀਆਂ ਜਾਂਦੀਆਂ ਸੀ, ਸਰੀਰਕ ਸਬੰਧ ਬਣਾਏ ਜਾਂਦੇ ਸੀ, ਜਿਹਦੀ ਆਵਾਜ਼ ਇਸ ਬੀਬੀ ਨੇ ਉਠਾਈ। ਇਸ ਬੀਬੀ ਨੇ ਰਿਪੋਰਟ ਦਿੱਤੀ, ਪੁਲਿਸ ਸ਼ਿਕਾਇਤ ਦਰਜ ਕਰਨ ਦੀ ਗੱਲ ਕੀਤੀ, ਇਹਨੇ ਰਿਪੋਰਟ ਲਿਖ ਕੇ ਉੱਪਰੋਂ ਭੇਜੀ। ਉੱਪਰੋਂ ਜਦੋਂ ਕਾਰਵਾਈ ਕਰਨ ਲਈ ਕਿਹਾ ਗਿਆ ਤਾਂ DC ਪਟਿਆਲਾ ਵੱਲੋਂ ਇਹਨੂੰ ਦਬਾ ਦਿੱਤਾ ਗਿਆ, ਇਹਨੂੰ ਝਿੜਕਿਆ ਗਿਆ ਕਿ ਤੂੰ ਇਹ ਕੀ ਕਰ ਰਹੀ ਹੈ, ਗੱਲ ਬਾਹਰ ਨਹੀਂ ਕੱਢਣ ਵਾਲੀ ਹੈਗੀ।
देखो एक एक एडा वड्डा कहाण है एक पांच या सत या दस साल दे जवाक दे नाल इस तरह हो रहा है ते उनू सरकार दब रही है सिर्फ इस गल करके भी जे गल लोकां जाऊगी तां सरकार दी बदनामी होगी। चलो जदों इह बीबी नूं दब्बिया गया तां इस बीबी ने जिहड़ा पत्रकारां नाल संपर्क बनाया तो उहदे विच सिमरजोत मक्कड़ जिहड़ा ऑन एयर वाला पत्रकार आ उहदे नाल भी इस बीबी ने संपर्क किया। मक्कड़ ने इहदी इस बीबी की इंटरव्यू भी की ते जिहड़ियां इस बीबी ने कोई वीडियो वगैरा दित्तियां उहनूं भी उन्होंने चलाया ते इस गल नूं उभारिया कि आहा जिहड़ा अनाथ आश्रम बनिया होया राजपुरे दे विच इत्थे आहा कुछ हो रहा है। इहदियां खबरां दैनिक भास्कर दे विच जी न्यूज दे विच भी चलियां ललन टॉप एक चैनल आ उहदे उत्ते वड्डे पद्धर दे उत्ते इस बारे जिहड़ियां खबरां प्रकाशित होईयां ने। पहली गल तां इह इहनूं दब दित्ता गया। फिर अगली गल ते आउने आपां देखो इत्थे सरकार ने इहनूं दब लिया जदों इहने पत्रकारां राहीं गल अगे मीडिया च लैके गई लोकां च गल आई इह तां उस तों बाद ऑन एयर चैनल दे उत्ते इह सारी जिहड़ी इस बीबी दी इंटरव्यू चली ते उह जिहड़ियां सारियां घटनावां सीगियां उहनां दियां वीडियो भी चलियां। उधरों घटना वापर गई लतीफपुरे वाली लतीफपुरा जलंधर दे विच जिहड़े घट आए गए लोकां दे उहनां नूं उजाड़िया गया तां ऑन एयर चैनल ने जां होर सारे वख-वख चैनलां ने भी उह खबरां चलाईयां भी देखो लोकां दा उजाड़ा हो रहा। तां उत्थे की होया उत्थे इह होया जदों इह खबरां चलियां ਤਾਂ ਇੱਕ ਸਰਕਾਰੀ ਪੱਤਰਕਾਰ ਬੜਾ ਰੌਲਾ ਪਾਉਂਦਾ ਹੁੰਦਾ ਸੀ ਆਪਾਂ ਸਾਰਿਆਂ ਨੇ ਸੁਣਿਆ ਹੋਇਆ ਬਲਤੇਜ ਪੰਨੂਆ ਨਾਂ ਉਹਦਾ ਮਰੋ ਜਾਂ ਵਿਰੋਧ ਕਰੋ ਚਿੱਟੇ ਦੇ ਖਿਲਾਫ ਕਾਲਾ ਹਫ਼ਤਾ ਅਸੀਂ ਵੀ ਨਾਲ ਸੀ ਬਹੁਤ ਹੋਰ ਸੱਜਣ ਵੀ ਨਾਲ ਸੀ ਕਲਾਕਾਰ ਵੀ ਨਾਲ ਸੀ ਜਦੋਂ ਪਿਛਲੀ ਸਰਕਾਰ ਵੇਲੇ ਚਿੱਟੇ ਦੇ ਖਿਲਾਫ ਕਾਲਾ ਹਫ਼ਤਾ ਮਨਾਇਆ ਗਿਆ ਸੀ ਮਰੋ ਜਾਂ ਵਿਰੋਧ ਕਰੋ ਦੀ ਮੁਹਿੰਮ ਚਲਾਈ ਗਈ ਸੀ ਉਹ ਬਲਤੇਜ ਪੰਨੂ ਪੱਤਰਕਾਰ ਤੁਸੀਂ ਜਾਣਦੇ ਹੋਵੋਗੇ ਉਸ ਪੱਤਰਕਾਰ ਸਰਕਾਰੀ ਪੱਤਰਕਾਰ ਦਾ ਜਿਹੜਾ ਬੜਾ ਦਹਾਈਆਂ ਪਿੱਟਦਾ ਸੀ ਪੰਜਾਬ ਦੇ ਆਹ ਮੁੱਦੇ ਪੰਜਾਬ ਦੇ ਆਹ ਮੁੱਦੇ ਪੰਜਾਬ ਨੂੰ ਚਿੱਟਾ ਖਾ ਗਿਆ ਪੰਜਾਬ ਦੇ ਪਾਣੀ ਗੰਧਲੇ ਹੋ ਗਏ ਪੰਜਾਬ ਦੀ ਜਵਾਨੀ ਮਰ ਰਹੀ ਹੈ ਪੰਜਾਬ ਦੀ ਕਿਸਾਨੀ ਮਰ ਰਹੀ ਹੈ ਰੋਜ਼ ਵੱਡੀਆਂ ਵੱਡੀਆਂ ਪੋਸਟਾਂ ਪਾਉਣ ਵਾਲਾ ਪੱਤਰਕਾਰ ਲੋਕਾਂ ਨੂੰ ਜਾਗਰੂਕ ਕਰਨ ਵਾਲਾ ਚੇਤਨ ਕਰਨ ਵਾਲਾ ਬਲਤੇਜ ਪੰਨੂ ਸਾਰੇ ਜਾਣਦੇ ਹੋਣਗੇ ਉਹਦੇ ਬਾਰੇ ਉਹ ਪੰਨੂ ਦਾ ਫੋਨ ਆਉਂਦਾ ਹਰਪ੍ਰੀਤ ਦੇਵਗੰਦ ਨੂੰ ਹਰਪ੍ਰੀਤ ਦੇਵਗੰਦ ਮੱਕੜ ਦਾ ਕੋਈ ਇਹਨਾਂ ਦਾ ਚੈਨਲ ਮੇਰੇ ਹਿਸਾਬ ਨਾਲ ਇਹਨਾਂ ਦਾ ਸਾਂਝਾ ਸੂੰਝਾ ਚੈਨਲ ਆ ਇਹ ਤਾਂ ਉਹਨੂੰ ਫੋਨ ਆਉਂਦਾ ਕਿ ਆ ਤੁਸੀਂ ਲਤੀਫਪੁਰੇ ਵਾਲੀ ਜਿਹੜੀ ਆ ਖਬਰਾਂ ਚਲਾ ਰਹੇ ਹੋ ਘੱਟ ਆਉਣ ਦੀਆਂ ਇਹ ਖਬਰਾਂ ਬੰਦ ਕਰੋ ਇਹ ਵੀਡੀਓ ਡਿਲੀਟ ਕਰੋ ਵੀਡੀਓ ਮਟਾਓ ਇਹ ਨਾ ਚਲਾਓ ਸੋਡੇ ਤੋਂ ਮਾਨ ਸਾਹਿਬ ਬਹੁਤ ਦੁਖੀ ਹੈ ਹਰਪ੍ਰੀਤ ਦੇਵਗਨ ਨੂੰ ਪੰਨੂ ਕਹਿੰਦਾ ਬਲਤੇਜ ਪੰਨੂ ਕਹਿੰਦਾ ਸੋਡੇ ਤੋਂ ਮਾਨ ਸਾਹਿਬ ਬਹੁਤ ਦੁਖੀ ਨੇ ਸਰਕਾਰ ਦੇ ਖਿਲਾਫ਼ ਭੁਗਤਦੇ ਹੋ ਹੁਣ ਜੇ ਸਰਕਾਰ ਗਲਤ ਕਰੂ ਸਰਕਾਰ ਮਾੜਾ ਕਰੂ ਸਰਕਾਰ ਚਿੱਟਾ ਨਹੀਂ ਰੋਕੂਗੀ ਸਰਕਾਰ ਲੋਕਾਂ ਦੇ ਘੱਟ ਆਊਗੀ ਸਰਕਾਰ ਜੀਰੇ ਵਾਲੀਆਂ ਫੈਕਟਰੀਆਂ ਚਲਾਉਣ ਨੂੰ ਤਿਆਰ ਹੋਊਗੀ ਧੱਕੇ ਨਾਲ ਪ੍ਰਸ਼ਾਸਨ ਚਾੜੂਗੀ ਤਾਂ ਕੋਈ ਨਾ ਕੋਈ ਤਾਂ ਜਾਗਦੀ ਜ਼ਮੀਨ ਵਾਲਾ ਬੋਲੂਗਾ ਕਿ ਨਹੀਂ ਬੋਲੂਗਾ ਹੁਣ ਬਹੁਤੇ ਦਾ ਤੁਸੀਂ ਦੱਬ ਲਏ ਬਹੁਤੇ ਦਾ ਚੈਨਲ ਤੁਸੀਂ ਖਰੀਦ ਲਏ ਬਾਹਲੇ ਡਰਾ ਲਏ ਜੁੱਤੀ ਨਾਲ ਬਾਹਲੇ ਐਡਾਂ ਦੇ ਲਾਲਚ ਤੁਸੀਂ ਫਸਾ ਲਏ ਉਹ ਤੁਹਾਡੀ ਬੋਲੀ ਬੋਲਦੇ ਆ ਹੁਣ ਜੇ ਕੋਈ ਬੰਦਾ ਜੇ ਲਤੀਫਪੁਰੇ ਦੀਆਂ ਘਟਨਾਵਾਂ ਵਾਪਰੀਆਂ ਤੁਸੀਂ ਘਰ ਢਾਏ ਤੁਸੀਂ ਕਹਿੰਦਾ ਸੁਪਰੀਮ ਕੋਰਟ ਦਾ ਫੈਸਲਾ ਸੀਗਾ ਮੁੱਖ ਮੰਤਰੀ ਕਹਿੰਦਾ ਪੰਜਾਬ ਦਾ ਮੈਂ ਕੱਲ ਵੀ ਬੋਲਿਆ ਸੀ ਵੀ ਜੇ ਸੁਪਰੀਮ ਕੋਰਟ ਦਾ ਫੈਸਲਾ ਸੀ ਅਪਰੂਵਮੈਂਟ ਟਰੱਸਟ ਸੁਪਰੀਮ ਕੋਰਟ ਦੇ ਅਧੀਨ ਨਹੀਂ ਆਉਂਦਾ ਉਹਦਾ ਨਗਰ ਨਿਗਮ ਦੇ ਅਧੀਨ ਹੈ ਜਲੰਧਰ ਦੇ ਅਧੀਨ ਹੈ ਉਹਦਾ ਸਰਕਾਰ ਦੇ ਅਧੀਨ ਹੈ ਤੁਸੀਂ ਫੈਸਲਾ ਵਾਪਸ ਵੀ ਲੈ ਸਕਦੇ ਸੀ ਸੁਪਰੀਮ ਕੋਰਟ ਦੇ ਵਿੱਚੋਂ ਤਾਂ ਉੱਥੇ ਜੇ ਕੋਈ ਸੱਚੀ ਖਬਰ ਲੋਕਾਂ ਨੂੰ ਜਗਾਉਣ ਵਾਲੀ ਖਬਰ ਆ ਔਨ ਏਅਰ ਚੈਨਲ ਨੇ ਚਲਾਈ
ਤਾਂ ਭਾਈ ਪੰਨੂ ਕਹਿੰਦਾ ਵੀ ਦੇਖੋ ਫਿਰ ਸਰਕਾਰਾਂ ਕੀ ਕਰਦੀਆਂ ਹੁੰਦੀਆਂ ਨੇ। ਹਰਪ੍ਰੀਤ ਨੂੰ ਦੇਵਗਨ ਨੂੰ ਇਹ ਧਮਕੀਆਂ ਆ ਬਲਤੇਜ ਸਿੰਘ ਪੰਨੂ ਵੱਲੋਂ ਆਈਆਂ ਕਿ ਮਾਨ ਸਾਹਿਬ ਤੁਹਾਡੇ ਤੋਂ ਬੜਾ ਖਫਾ ਹੈ। ਕਿਹੜੇ ਮਾਨ ਸਾਹਿਬ? ਭਗਵੰਤ ਸਿੰਘ ਮਾਨ, ਜਿਹੜੇ ਕਹਿੰਦੇ ਹੁੰਦੇ ਸੀ ਕਿ ਅਸੀਂ ਲੋਕਾਂ ਨੂੰ ਬੋਲਣ ਲਾਇਆ, ਅਸੀਂ ਲੋਕਾਂ ਨੂੰ ਜਾਗਰੂਕ ਕੀਤਾ, ਅਸੀਂ ਲੋਕਾਂ ਨੂੰ ਲੀਡਰਾਂ ਦੇ ਸਾਹਮਣੇ ਸਵਾਲ ਜਵਾਬ ਕਰਨ ਵਾਲੇ ਪੈਦਾ ਕੀਤਾ। ਅੱਜ ਉਹੀ ਮਾਨ ਸਾਹਿਬ ਤੇ ਉਸ ਰਿਹਾ ਸਰਕਾਰੀ ਦਲਾਲ ਪੱਤਰਕਾਰ, ਅਖੌਤੀ ਸਮਾਜ ਸੇਵੀ, ਅਖੌਤੀ ਢੰਡੋਰਾ ਪਿੱਟਣ ਵਾਲੇ ਜਿਹੜੇ ਕਹਿੰਦੇ ਸੀਗੇ ਆ ਚਿੱਟਾ ਆ ਗਿਆ, ਫਲਾਨਾ ਆ ਗਿਆ, ਢਿਮਕਾ ਆ ਗਿਆ, ਉਹੀ ਅੱਜ ਲੋਕਾਂ ਦੀ ਆਵਾਜ਼ ਦੱਬਣ ਦੇ ਲਈ ਆਨ ਏਅਰ ਚੈਨਲ ਦੇ ਪੱਤਰਕਾਰ ਮੱਕੜ ਦੇ ਉੱਤੇ 291 ਨੰਬਰ ਐਫ ਆਈ ਆਰ ਆ ਰਾਜਪੁਰੇ ਥਾਣੇ ਦੇ ਵਿੱਚ, ਤੇ ਰੋਜੀ ਜਿਹੜੀ ਸਰੀਨ ਆ ਬੀਬੀ ਹੈ ਉੱਥੇ ਲੱਗੀ ਹੈ। ਇਹਨਾਂ ਦੋਨਾਂ ਨੇ ਪਾਸਕੋ ਐਕਟ ਲਾ ਕੇ ਮੁਕੱਦਮਾ ਦਰਜ ਕਰਤਾ ਜਿਹਦੀ 3 ਸਾਲ ਜ਼ਮਾਨਤ ਨਹੀਂ। ਦੇਖੋ ਜੱਗੋ ਤੇਰਵੀਆਂ ਕਰ ਰਹੇ ਨੇ, ਜਿਹੜੇ ਜੇ ਜੇ ਉੱਥੇ ਕੁਛ ਵਾਪਰ ਰਿਹਾ ਸੀ, ਜੇ ਉਹਨੂੰ ਉਜਾਗਰ ਕੀਤਾ ਲੋਕਾਂ ਦੇ ਵਿੱਚ ਲੈ ਕੇ ਆਏ, ਚਾਹੇ ਬੀਬੀ ਲੈ ਕੇ ਆਈ, ਆ ਜਿਹੜੀ ਰੋਜੀ ਸਰੀਨ ਹੈ ਇਹ ਤੇ ਪਾਸਕੋ ਐਕਟ ਲੱਗਿਆ, ਮੱਕੜ ਦੇ ਪਾਸਕੋ ਐਕਟ ਲੱਗਿਆ। ਹੁਣ ਪਾਸਕੋ ਐਕਟ ਲੱਗਦਾ ਕਿਹਦੇ ਤੇ ਹੈ ਕਿ ਛੋਟੇ ਬੱਚੇ ਨਾਲ ਵਧਫੈਲੀ ਕਰ ਦੇਣੀ, ਹੁਣ ਮੱਕੜ ਨੇ ਕੀਤੀ ਹੈ। ਇਹ ਕਹਿੰਦਾ ਪੰਨੂ ਹੈਗਾ ਜੇ ਬਾਈ, ਇਹ ਉਹੀ ਪੰਨੂ ਹੈ, ਇਹ ਉਹੀ ਪੰਨੂ ਆ ਜਦੋਂ ਕਹਿੰਦਾ ਸੀ ਬਾਦਲਾਂ ਨੇ ਮੇਰੇ ਤੇ ਝੂਠਾ ਬਲਾਤਕਾਰ ਦਾ ਪਰਚਾ ਕਰਾਤਾ, ਚੀਕਾ ਮਾਰਦਾ ਸੀ ਨਾ ਅੰਦਰ ਜੇਲ੍ਹ ਚ ਵੀ ਲਾ ਕੇ ਆਇਆ ਸੀ ਇਹ ਪਟਿਆਲੇ ਕੋ ਸਮਾਂ, ਬਲਾਤਕਾਰ ਦਾ ਪਰਚਾ ਹੋਇਆ ਸੀ ਇਹਦੇ ਤੇ। ਇਸ ਬੰਦੇ ਦੇ ਨਾਲ ਸਾਰਾ ਪੰਜਾਬ ਤੇ ਬਾਹਰਲੇ ਮੁਲਕਾਂ ਚ ਬੈਠੇ ਪੰਜਾਬੀ ਖੜੇ ਸੀਗੇ, ਇਹਦੇ ਹੱਕ ਦੇ ਵਿੱਚ ਹਾਰਾ ਨਾਰਾ ਮਾਰਿਆ ਸੀ ਇਸ ਪੰਨੂ ਦੇ ਹੱਕ ਚ, ਅਬਲਤੇਜ ਪੰਨੂ ਦੇ, ਵੀ ਇਹਨਾਂ ਧੱਕਾ ਹੋਇਆ ਤੇ ਹੁਣ ਇਹ ਆਪਦੇ ਬਾਰੇ ਭੁੱਲ ਗਿਆ। ਉਦੋਂ ਚੀਕਾ ਮਾਰਦਾ ਸੀ ਕਿ ਬਾਦਲਾਂ ਨੇ ਝੂਠਾ ਪਰਚਾ ਕਰਾਤਾ ਬਲਾਤਕਾਰ ਦਾ, ਹੋਏ ਉਹ ਸ਼ਰਮ ਕਰੋ, ਸ਼ਰਮ ਕਰੋ ਲਾਂਤੀਓ। ਬਾਦਲਾਂ ਨੇ ਹਜ਼ਾਰ ਕੰਮ ਮਾੜੇ ਕੀਤੇ ਆ ਪੰਜਾਬ ਚ, ਖੂੰਜੇ ਲਾਇਆ ਪੰਜਾਬ, ਪੰਥ ਕੌਮ ਸਭ ਕੁਛ। ਕਾਂਗਰਸੀਆਂ ਨੇ ਫਿਰ ਆ ਧੱਕਾ ਕੀਤਾ ਪੰਜਾਬ ਦੇ ਨਾਲ, ਜ਼ੁਲਮ ਕਮਾਇਆ, ਧਰੋ ਕਮਾਇਆ ਉਹ, ਪਰ ਇਦੋਂ ਸੋਡੇ ਨਾਲੋਂ ਗਾਇਬ ਜਿਹੜਾ ਤਾਂ ਕੋਈ ਵੀ ਨਹੀਂ ਸੀ ਹੋਏ। ਹਾਂ ਹਾਂ ਇਹ ਉਹੀ ਪੰਨੂ ਆ ਬਾਈ, ਮੂਸੇ ਵਾਲੇ ਦੇ ਜਿਹੜੀ ਉਹ ਨੇ ਸਿਕਿਉਰਿਟੀ, ਜਿਹੜੀ ਸਿਕਿਉਰਿਟੀ ਦਾ ਮੂਸੇ ਵਾਲੀ ਹਟਾਈ ਸੀ ਨਾ, ਗਨਮੈਨ ਵਾਪਸ ਲਏ ਸੀ ਤਾਂ ਇਸੇ ਨੇ ਖਬਰਾਂ ਲੀਕ ਕੀਤੀਆਂ ਸੀਗੀਆਂ, ਮੀਡੀਆ ਨੇ ਇਸੇ ਨੇ ਖਬਰਾਂ ਨੂੰ ਦਿੱਤੀਆਂ ਸੀ, ਇਹ ਉਹੀ ਪੰਨੂ ਹੈ। ਤੇ ਹਾਲ ਤਾਂ ਕਹਿੰਦੇ ਕੋਈ ਕਾਰਵਾਈ ਨਹੀਂ ਹੋਈ, ਜਦੋਂ ਕਿ ਮੂਸੇ ਵਾਲੇ ਦਾ ਬਾਪੂ ਵੀ ਕਈ ਵਾਰੀ ਇਹ ਜ਼ਿਕਰ ਕਰ ਚੁੱਕਿਆ ਕਿ ਬਲਤੇਜ ਪੰਨੂ ਵੀ ਮੇਰੇ ਪੁੱਤ ਦੇ ਕਾਤਲਾਂ ਦਾ ਬਰਾਬਰ ਦੋਸ਼ੀ ਹੈ, ਇਹ ਤੇ ਵੀ ਮੁਕੱਦਮਾ ਦਰਜ ਹੋਣਾ ਚਾਹੀਦਾ ਕਤਲ ਦਾ। ਇਸ ਬੰਦੇ ਨੇ ਨੰਬਰ ਬਣਾਉਣ ਦੇ ਮਾਰੇ ਨੇ ਕਿ ਸਰਕਾਰ ਨੇ ਦੇਖੋ ਮੂਸੇ ਦੀ ਸਿਕਿਉਰਿਟੀ ਬਾਸ ਕੀਤੀ, ਸਾਰੀ ਜਿਹੜੀ ਲੀਕੇਜ ਕੀਤੀ ਸੀਗੀ, ਸਾਰਾ ਜਿਹੜਾ ਮੀਡੀਆ ਨੂੰ ਖਬਰਾਂ ਦਿੱਤੀਆਂ ਸੀ, ਐਸੇ ਬਲਤੇਜ ਪੰਨੂ ਨੇ ਦਿੱਤੀਆਂ ਸੀਗੀਆਂ। ਆ ਚੱਪਲ ਚੱਟ ਦਲਾਲ ਨੇ ਮੇਰੇ ਤੇ ਕਰਾ ਕਿੰਨੇ ਪਰਚੇ ਕਰਾਏਗਾ, ਮੈਂ ਬੋਲਦਾ ਸ਼ਰੇਆਮ ਬੋਲਦਾ, ਜਿਹੜੀ ਤੁਸੀਂ ਗਲਤ ਨੀਤੀਆਂ ਲੈ ਕੇ ਆ ਰਹੇ ਹੋ ਪੰਜਾਬ ਚ, ਕਰਾਓ ਕਿੰਨੇ ਕਰਾਓਗੇ, ਕਿੰਨਿਆਂ ਕਦੀ ਆਵਾਜ਼ ਬੰਦ ਕਰੋਗੇ ਤੁਸੀਂ? ਉਹ ਪੰਜਾਬ ਦੇ ਲੋਕੋ, ਇਹਨਾਂ ਨੇ ਕੱਲੇ ਬੰਦੇ ਦੀ ਆਵਾਜ਼ ਨੂੰ ਬੰਦ ਕਰਨਾ, ਕੱਲੇ ਬੰਦੇ ਦੀ ਆਵਾਜ਼ ਨੂੰ। ਆ ਮੇਰੇ ਦੇ ਪਰਚੇ ਐਸੇ ਕਰਕੇ ਹੋਇਆ ਸੀ ਵੀ ਆ ਕੇ ਸਾਡੇ ਪੈਰੀਂ ਡਿੱਗੂਗਾ, ਭੁੱਲ ਜਾਓ, ਧੌਣ ਕੱਟੀ ਜਾਵੇ ਤੁਹਾਡੇ ਪੈਰੀਂ ਡਿੱਗਣਾ, ਇਹ ਭੁੱਲ ਜਾਓ। ਪੰਜਾਬ ਦੇ ਲੋਕੋ, ਜੇ ਕੋਈ ਇਸ ਤਰ੍ਹਾਂ ਦੀਆਂ ਜਿਹੜੀ ਨੀਤੀ ਮੋਦੀ ਇਸ ਮੁਲਕ ਚ ਲਾਗੂ ਕਰ ਰਿਹਾ ਕਿ ਜਿਹੜੀ ਆਵਾਜ਼ ਉਹਦੀਆਂ ਨੀਤੀਆਂ ਦੇ ਖਿਲਾਫ਼ ਆ, ਲੋਕਾਂ ਨੂੰ ਜਾਗਰੂਕ ਕਰਨ ਵਾਲੀਆਂ ਆਵਾਜ਼ਾਂ ਨੇ, ਉਹਨਾਂ ਨੂੰ ਫੜ ਫੜ ਕੇ ਜੋ ਆਪਾਂ ਲਾ ਕੇ ਜੇਲ੍ਹਾਂ ਦੇ ਵਿੱਚ ਸਿੱਟ ਰਿਹਾ, ਉਦੋਂ ਅੱਗੇ ਵੱਧ ਕੇ ਹੁਣ ਇਹ ਅੱਗੇ ਚੱਲ ਪਏ। ਦੇਖ ਲਓ ਕੀ ਮੱਕੜ ਨੇ ਕਿਸੇ ਬੱਚੇ ਨਾਲ ਬਦਫੈਲੀ ਕੀਤੀ ਹੈ, ਮੱਕੜ ਦੇ ਪਾਸਕੋ ਐਕਟ ਲਾਤਾ, ਕੀ ਆ ਬੀਬੀ ਨੇ ਬਦਫੈਲੀ ਕੀਤੀ ਹੈ ਜਿਹੜੀ ਅਨਾਥ ਆਸ਼ਰਮ ਦੀ ਅਧਿਕਾਰੀ ਹੈ, ਤੁਸੀਂ ਉਹਦੇ ਉੱਤੇ ਪਾਸਕੋ ਐਕਟ ਲਾ ਕੇ ਪਰਚਾ ਦਿੱਤਾ। ਇਹ 5 ਸਾਲ ਆਏ ਲਓ, ਆ ਨੰਘੇ 8-9 ਮਹੀਨੇ, 4 ਸਾਲ ਰਹਿ ਗਏ, ਦੂਜੇ ਦਾ ਬਚ ਗਏ, ਤੁਹਾਨੂੰ ਲੋਕ ਘਰਾਂ ਚੋਂ ਕੱਢ ਕੇ ਕੁੱਟਣਗੇ, ਮੇਰੀ ਗੱਲ ਯਾਦ ਰੱਖਿਓ, ਜੋ ਆਹ ਕੰਮ ਤੁਸੀਂ ਕਰ ਰਹੇ ਹੋ। ਕਿੰਨੀਆਂ ਕਿੰਨੀਆਂ ਆਵਾਜ਼ਾਂ ਬੰਦ ਕਰੋਗੇ? ਪੰਜਾਬ ਦੇ ਲੋਕੋ, ਤੁਹਾਨੂੰ ਕਹਿਣਾ ਇਹੀ, ਮੈਂ ਵਾਰ ਵਾਰ ਇਹੀ ਪਿੱਟਦਾ, ਇਹੀ ਕਹਿਣਾ, ਓਏ ਆਪਣੀ ਆਵਾਜ਼ ਬੁਲੰਦ ਕਰਿਆ ਕਰੋ।
ਜਿਹੜੇ ਬੰਦੇ ਆਵਾਜ਼ ਬੁਲੰਦ ਕਰਕੇ ਉਹਦੇ ਮੋਢੇ ਨਾਲ ਮੋਢਾ ਜੋੜ ਕੇ ਖੜੋ, ਉਹਦੇ ਹੱਕ ਦੇ ਵਿੱਚ ਹਨਾ ਨਾਰਾ ਮਾਰੋ। ਬਿਲਕੁਲ ਬਾਈ, ਇਹ ਮੂਸੇਵਾਲ ਦਾ ਕਾਤਲ ਬੰਦਾ ਇਹ ਪੰਨੂ ਹੈ, ਮੂਸੇਵਾਲ ਦਾ ਕਾਤਲ ਇਹ ਹੈ। ਇਹ ਤੋਂ ਕਿਉਂ ਵੀ ਪੁੱਛਗਿੱਛ ਹੋਈ ਬਈ, ਜੇ ਬੱਬੂ ਮਾਨ ਨੂੰ ਸੱਦ ਕੇ ਪੁੱਛਗਿੱਛ ਕਰ ਰਹੇ ਹੈ, ਇੱਕ ਹੋਰ ਕਲਾਕਾਰ ਹੈ ਕਿਹੜਾ ਉਹਨੂੰ ਪੁੱਛਗਿੱਛ ਕਰ ਰਹੇ ਹੈ, ਤੇ ਪੰਨੂ ਦੀ ਪੁੱਛਗਿੱਛ ਕੌਣ ਕਰੂਗਾ? ਅਬਲ ਤੇਜ ਪੰਨੂ ਦੀ ਜਿਹੜਾ ਕਰੇ ਕਿਸੇ ਪੱਤਰਕਾਰ ਨੂੰ ਫੋਨ ਕਰਕੇ ਧਮਕਾਉਂਦਾ, ਕਰੇ ਕਿਸੇ ਨੂੰ ਧਮਕਾਉਂਦਾ, ਤੁਸੀਂ ਆਹ ਖਬਰ ਨੀ ਚਲਾਉਣੀ, ਤੁਸੀਂ ਆਹ ਕਿਉਂ ਚਲਾਈ, ਤੁਸੀਂ ਆਹ ਬੰਦ ਕਰੋ, ਇਹ ਸਰਕਾਰ ਦੇ ਖਿਲਾਫ਼ ਹੈ। ਜੇ ਸਰਕਾਰ ਨਿਖਿੱਧ ਤੇ ਨਿਕੰਮੀ ਹੈ, ਸਭ ਤੋਂ ਨਿਕੰਮੀ ਸਰਕਾਰ ਆ, ਖਬਰਾਂ ਚੱਲਣਗੀਆਂ ਕਿੰਨਾ ਕੁ? ਤੁਸੀਂ ਲੋਕਾਂ ਨੂੰ ਦੱਬ ਲਓਗੇ, ਕਿੰਨੀਆਂ ਖਬਰਾਂ ਦੱਬ ਲਓਗੇ, ਕਿੰਨੇ ਕੁ ਪੱਤਰਕਾਰਾਂ ਨੂੰ ਤੁਸੀਂ ਪਰਚੇ ਦਰਜ ਕਰ ਦਿਓਗੇ? ਮੈਂ ਵੀ ਪ੍ਰੈਸ ਕਾਨਫਰੰਸ ਕਰ ਰਿਹਾ ਸੀ, ਜਦੋਂ ਮੇਰੇ ਪਰਚਾ ਹੋਇਆ ਚੰਡੀਗੜ੍ਹ, ਦੋ ਪੱਤਰਕਾਰ ਉਹਨਾਂ ਨੇ ਮੇਰੇ ਉੱਥੇ ਕਾਨਫਰੰਸ ਦੇ ਵਿੱਚੋਂ ਫੋਨ ਆ ਗਏ ਕਿ ਤੁਸੀਂ ਇਹ ਚਲਾਉਣਾ ਨੀ। ਮੈਂ ਪੁੱਛਿਆ ਵੀ ਇੱਕ ਬੀਬੀ ਨੂੰ, ਮੈਂ ਬੀਬੀ ਜੇ ਤੁਸੀਂ ਆਏ ਕਿਉਂ ਸੀ ਚਲਾਉਣਾ ਨੀ ਸੀਗਾ? ਨਹੀਂ ਜੀ, ਸਾਡੀਆਂ ਮਜ਼ਬੂਰੀਆਂ ਹੁੰਦੀਆਂ। ਮੈਂ ਮਜ਼ਬੂਰੀਆਂ ਨੀ ਹੁੰਦੀਆਂ, ਬੁਰਕੀ ਪੈਂਦੀ ਆ, ਬੁਰਕੀ ਚੱਪਲ ਚੱਟ ਬਣੇ ਹੋਏ ਆ ਤੁਸੀਂ। ਆ ਮੈਂ ਜਿੰਨੇ ਪੱਤਰਕਾਰ ਨੇ ਜਿਨ੍ਹਾਂ ਦੇ ਅੰਦਰ ਮਾੜੀ ਮੋਟੀ ਅਣਖ ਗੈਰਤ ਹੈਗੀ ਆ, ਮੈਂ ਫੇਰ ਕਹਿੰਦਾ ਮੱਕੜ ਨਾਲ ਸਾਡੇ ਬਖਰੇਵੇਂ ਹੈਗੇ, ਮਤਭੇਦ ਹੈਗੇ ਆ, ਬਹੁਤ ਗੱਲਾਂ ਕਰਕੇ ਹੈਗੇ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਇੱਥੇ ਕੋਈ ਤੁਸੀਂ ਆਵਾਜ਼ ਦੱਬੋਗੇ ਤੇ ਇਹ ਚੁੱਪ ਕਰ ਜਾਗੇ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜਿੰਨੇ ਪੱਤਰਕਾਰ ਨੇ ਉਹਨਾਂ ਦਾ ਬਾਈ ਫਰਜ਼ ਬਣਦਾ, ਸਾਰੇ ਆਵਾਜ਼ਾਂ ਬੁਲੰਦ ਕਰੋ, ਇਹ ਸਾਰਿਆਂ ਦੀ ਵਾਰੀ ਆਉਣੀ ਹੈ। ਜਾਂ ਤੁਹਾਡੀ ਵਾਰੀ ਆਊਗੀ, ਜਾਂ ਜ਼ਮੀਰਾਂ ਮਾਰ ਕੇ ਇਹਨਾਂ ਦੀ ਚੱਪਲੀ ਚੱਪਲ ਥੱਲੇ ਜਾ ਕੇ ਆਪਣਾ ਨੱਕ ਰੱਖ ਦਿਓ, ਬਸ ਫਿਰ ਤੁਹਾਨੂੰ ਜਲੀਲ ਕਰਨ, ਜੋ ਮਰਜ਼ੀ ਕਰਨ। ਮੈਂ ਹੁਣ ਦੇਖਦਾ ਕਿੰਨੇ ਜਾਗਦੀਆਂ ਜ਼ਮੀਰਾਂ ਵਾਲੇ ਪੱਤਰਕਾਰ, ਖਾਸ ਕਰਕੇ ਪੱਤਰਕਾਰ ਭਾਈਚਾਰਾ ਬੋਲਦਾ ਕਿ ਬਸ ਉਹੀ ਤੁਸੀਂ ਦਲਾਲ ਆਪਣਾ ਹੀ ਕਰਨਾ ਹੁੰਦਾ। ਇਹ ਹੁਣ ਤੁਹਾਡੇ ਤੇ ਵੀ, ਤੁਹਾਡੇ ਲਈ ਵੀ ਇਮਤਿਹਾਨ ਦੀ ਘੜੀ ਹੈ, ਪਰਖ ਦੀ ਘੜੀ ਹੈ। ਆ ਇਧਰੋਂ ਆ ਦੇਖੋ, ਪੰਜਾਬ ਦਾ ਮੁੱਖ ਮੰਤਰੀ, ਉਹ ਜੀਰੇ ਦੇਖ ਲਓ ਕੀ ਕਰਤੂਤਾਂ ਕਰੀ ਜਾਂਦੇ ਇਹ। ਚਾਰ ਸਪੇਰੋਂ 30 ਕਿਲੋਮੀਟਰ ਦਾ ਏਰੀਆ ਘੇਰਾਬੰਦੀ ਕਰ ਰੱਖੀ, ਕਿਸੇ ਨੂੰ ਜਾਣ ਵੀ ਨਹੀਂ ਦਿੰਦੇ ਉਧਰ ਨੂੰ, ਧੱਕੇ ਨਾਲ ਉਹ ਧਰਨਾ ਚੁਕਾਉਣ ਨੂੰ ਫਿਰਦੇ ਆ, ਸ਼ਰੇਆਮ ਡੀਸੀ ਆ ਕੇ ਉੱਥੇ ਧਮਕੀਆਂ ਦਿੰਦੀ ਆ ਲੋਕਾਂ ਨੂੰ, ਤੁਹਾਡੀਆਂ ਜਾਇਦਾਦਾਂ ਕੁਰਕ ਕਰ ਦਿਆਂਗੇ, ਲਾਇਸੈਂਸ ਅਸਲੇ ਦੇ ਰੱਦ ਕਰ ਦਿਆਂਗੇ, ਤੁਹਾਡੀ ਜਿੰਨੀ ਜਾਇਦਾਦ ਅਟੈਚ ਕਰਕੇ ਹਾਈਕੋਰਟ ਨੂੰ ਦੇਵਾਂਗੇ, ਨਿਲਾਮੀ ਕਰਾਵਾਂਗੇ। ਤਾਂ ਇਸ ਲਈ ਇਹ ਕੁਛ ਇਹਨਾਂ ਨੇ ਚਲਾ ਲਿਆ, ਸਾਰਿਆਂ ਨੂੰ ਇਹ ਇਸ ਤਰ੍ਹਾਂ ਤਰੀਕੇ ਨਾਲ ਵਰਤ ਰਹੇ ਨੇ। ਚਲੋ, ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਹਰ ਪੱਖ ਤੋਂ, ਹਰ ਫਰੰਟ ਤੇ। ਹੁਣ ਇਹਨਾਂ ਨੂੰ ਐਂ ਲੱਗਦਾ ਵੀ ਪਤਾ ਨਹੀਂ ਅਸੀਂ ਐਂ ਪੱਤਰ ਪੁੱਤਰਕਾਰਾਂ ਨੂੰ ਡਰਾ ਕੇ, ਬੋਲਣ ਵਾਲੇ ਲੋਕਾਂ ਨੂੰ ਡਰਾ ਕੇ, ਪਰਚਿਆਂ ਦਾ ਡਰਾਵਾ ਦੇ ਕੇ ਕਿੰਨੇ ਕੁ ਨੂੰ ਦੇਵੋਗੇ? ਪਰ ਲੋਕੋ, ਜੇ ਤੁਸੀਂ ਜੀਰੇ ਵਾਲੀ ਗੱਲ ਵੀ ਕਰਨਾ ਤੁਹਾਡੇ ਨਾਲ ਸਾਂਝੀ, ਜੇ ਜੀਰਾ ਮੋਰਚਾ ਇਹ ਚੁਕਾ ਗਏ ਨਾ, ਤਾਂ ਭੁੱਲ ਜਾਓ ਪੰਜਾਬ ਦੇ ਵਿੱਚ ਕੋਈ ਮੋਰਚਾ ਕਾਮਯਾਬ ਹੋਜੂਗਾ, ਕੋਈ ਮੋਰਚਾ ਫਤਿਹ ਹੋਜੂਗਾ, ਤੁਸੀਂ ਮੋਰਚਾ ਲਾਉਣ ਬਾਰੇ ਸੋਚ ਲਓਗੇ, ਤੁਹਾਨੂੰ ਫਿਰ ਐਂ ਦਬੱਲਿਆ ਕਰਨਗੇ, ਐਂ ਘੇਰ ਘੇਰ ਕੇ ਇਹ ਕੁੱਟਣਗੇ। ਸੋ ਹੁਣ ਹਰ ਬੰਦੇ ਦਾ ਬਾਈ ਫਰਜ਼ ਬਣਦਾ, ਜੇ ਇਹ ਜੀਰੇ ਮੋਰਚੇ ਨੂੰ ਜ਼ਬਰਦਸਤੀ ਚੁਕਾਉਂਦੇ ਆ ਇਹ ਸਰਕਾਰ, ਤਾਂ ਨਾਸੀ ਧੂੰਆਂ ਲਿਆ ਦਿਓ, ਨਾਸੀ ਧੂੰਆਂ ਇੰਨਾ ਪੰਜਾਬ ਸੜਕ ਨੇ ਉਤਰਨਾ ਚਾਹੀਦਾ। ਤੇ ਨਹੀਂ ਬਾਈ, ਇਕੱਲੀਆਂ ਗੱਲਾਂ ਆਈਆਂ ਨੇ ਇੱਥੇ ਕਰਿਆ ਕਰੋ, ਆ ਛੱਲੇ ਬਾਈ ਠੀਕ ਆ ਬਾਈ, ਵਧੀਆ ਬਾਈ, ਇਹਨਾਂ ਗੱਲਾਂ ਦਾ ਬਾਈ ਕੋਈ ਤੰਤ ਨਹੀਂ ਹੈਗਾ। ਜਿਹਦੇ ਨਾਲ ਖੜਨਾ ਮੈਦਾਨ ਚ ਆ ਕੇ ਖੜੋ ਬਾਈ, ਫੇਸਬੁੱਕਾਂ ਦੇ ਖੜ ਕੇ ਅਸੀਂ ਕੱਖ ਨਹੀਂ ਬਾਈ ਕਰ ਸਕਦੇ। ਦੇਖਦੇ ਆ ਪੱਤਰਕਾਰ ਕਦੋਂ ਖੜੇ ਹੁੰਦੇ ਆ ਇਹਦੇ ਨਾਲ, ਬਾਕੀ ਦੇ ਅਸੀਂ ਖੜੇ ਆ, ਮੱਕੜ ਦੇ ਨਾਲ ਵੀ ਖੜੇ ਆ ਇਸ ਘੜੀ ਦੇ ਵਿੱਚ, ਅਸੀਂ ਆ ਬੀਬੀ ਨਾਲ ਵੀ ਖੜੇ ਆ, ਜਿਹੜੀ ਰੋਜੀ ਸਰੀਨ ਬੀਬੀ ਆ, ਜਿਹਨੇ ਹਵਾ ਉਠਾਈ ਸੀ ਵੀ ਇੱਥੇ ਬੱਚਿਆਂ ਨਾਲ ਵੱਡੇ ਬੱਚੇ ਬਦਫੈਲੀ ਕਰਦੇ ਆ, ਤੇ ਉਹਦੀ ਰਿਪੋਰਟ ਨੂੰ ਵਿੱਚੇ ਦੱਬ ਕੇ ਸਰਕਾਰ ਨੇ, ਡੀਸੀ ਨੇ ਵਿੱਚੀ ਘਾਲਾ ਮਾਲਾ ਕਰਕੇ, ਤੇ ਉਦੋਂ ਬਾਅਦ ਆ ਮੀਡੀਆ ਵਾਲਿਆਂ ਦੇ ਉੱਤੇ ਸਕੰਜਾ ਕਸਤਾ। ਇਹ ਇਹ ਆਜ਼ਾਦੀ ਹੈ, ਇਹ ਬੋਲਣ ਦੀ ਆਜ਼ਾਦੀ ਹੈ, ਇਹ ਕੇਜਰੀਵਾਲ ਦੀ ਨੀਤੀ ਆ। ਚੀਕਦਾ ਹੁੰਦਾ ਮੋਦੀ ਦੇ ਖਿਲਾਫ ਕਿ ਮੋਦੀ ਆਹ ਕਰ ਰਿਹਾ, ਮੋਦੀ ਗਲਾ ਘੁੱਟ ਰਿਹਾ, ਮੀਡੀਆ ਦਾ ਲੋਕਤੰਤਰ ਨੂੰ ਮਾਰ ਰਹੇ ਨੇ, ਤੁਸੀਂ ਕੀ ਕਰ ਰਹੇ ਹੋ? ਆ ਕਰਤੂਤ ਤੁਹਾਡੀ ਕੀ ਆ? ਇਸ ਕਰਕੇ ਆਓ ਆਪਾਂ ਜੇ ਚਾਹੁੰਦੇ ਆ, ਜੇ ਅਸੀਂ ਮੂਸੇਵਾਲ ਦਾ ਇਨਸਾਫ਼ ਵੀ ਚਾਹੁੰਦੇ ਆ ਨਾ, ਜੇ ਤੁਹਾਨੂੰ ਲੱਗਦਾ ਕਿ ਅਸੀਂ ਕੋਈ ਮੂਸੇਵਾਲ ਨੂੰ ਹਾਲੇ ਤੱਕ ਕੋਈ ਇਨਸਾਫ਼ ਨਹੀਂ ਮਿਲਿਆ, ਹਾਲੇ ਇਧਰਲੇ ਉਧਰਲੇ ਕੰਮ ਜੇ ਕਰਕੇ
बस खाना पूर्ती सरकार करी जांदी आ। ਤਾਂ ਉਹਦੇ ਉਹਦਾ ਉਹਦੇ ਕਾਤਲਾਂ ਦਾ ਇੱਕ ਇੱਕ ਕਾਤਲ ਉਹਨਾਂ ਕਾਤਲਾਂ ਦੇ ਵਿੱਚੋਂ ਆ ਬਲਤੇਜ ਪੰਨੂ ਆ ਇਹ ਸਰਕਾਰੀ ਪੱਤਰਕਾਰ ਪੁੱਛੋ ਇਹਨੂੰ ਕਿਤੇ ਖੜਾ ਕੇ ਇਹਦੇ ਕਿਤੇ ਮਿਲ ਗਿਆ ਰਾਹ ਖੇੜੇ ਇਹਨਾਂ ਨੂੰ ਐਂ ਲੱਗਦਾ ਵੀ ਅਸੀਂ ਪਤਾ ਨਹੀਂ 100 ਸਾਲ ਦਾ ਪਟਾ ਲਿਖਾ ਲਿਆ ਸਰਕਾਰ ਦਾ ਵੀ ਇਹ ਤਾਂ 100 ਸਾਲ ਜਾਣੇ ਹੀ ਨਹੀਂ ਐਸੇ ਇੰਦਰਾ ਨੂੰ ਵੀ ਇਹੀ ਭੁਲੇਖਾ ਸੀ मोदी नूं भी यही भुलेखा मैं जाना ही नहीं पता नहीं ते इहदे बादलां नूं भी यही भुलेखा सी वही 25 साल नहीं जाना और उन्हां नूं आपदी पार्टी दे विच आपदी थां बचाउणी भी औखी होई पई है सरकारां तां दूर दी गल्लां है भी असीं आपदी पार्टी जी बने रह जाईए जिहड़े कहिंदे 25 साल राज करांगे किहड़े भुलेखे तरे फिरदे तुसीं इह कि असीं ऐ लोकां नूं आवाज दब लांगे लोकां नूं ऐ राज कर लोंगे इह तानाशाही है। ਇਸ ਕਰਕੇ ਪੰਜਾਬ ਦੇ ਲੋਕੋ ਅੱਜ ਡਟ ਕੇ ਮੱਕੜ ਨਾਲ ਖੜੋ ਤੇ ਮੱਕੜਾ ਤੇਰਾ ਫਰਜ਼ ਬਣਦਾ ਤੇਰੇ ਨਾਲ ਗੁੱਸਾ ਗਿੱਲਾ ਰੋਸੇ ਬਹੁਤ ਨੇ ਪਰ ਸਾਡਾ ਇਹ ਰੋਸਾ ਤੇਰੇ ਨਾਲ ਖਾਸ ਹੈ ਕਿ ਤੁਸੀਂ ਵੀ ਕਦੇ ਇਸ ਸਰਕਾਰ ਦੀ ਗੁਣਗਾਨ ਕਰਦੇ ਰਹੋ ਕੇਜਰੀਵਾਲ ਫਲਾਣੇ ਥਾਂ ਗਿਆ ਕੇਜਰੀਵਾਲ ਨੇ ਆਹ ਕਰਤਾ ਕੇਜਰੀਵਾਲ ਨੇ ਉਹ ਕਰਤਾ ਛੋਟੀ ਛੋਟੀ ਗੱਲਾਂ ਦਾ ਹੀ ਉਭਾਰ ਕੇ ਪੇਸ਼ ਕਰਦੇ ਰਹੋ ਅੱਜ ਸੋਨੂੰ ਇਹਨਾਂ ਨੇ ਨਾਮ ਦੇਤਾ ਤੁਸੀਂ ਇਹਨਾਂ ਦੀਆਂ ਜਿਹੜੀਆਂ ਮਾੜੀਆਂ ਜੋ ਵੀ ਕਰਤੂਤਾਂ ਸੀਗੀਆਂ ਸਰਕਾਰ ਦੀਆਂ ਹੁਣ ਤੱਕ ਜਿੰਨਿਆਂ ਮਸਲਿਆਂ ਤੇ ਅਸੀਂ ਬੋਲੇ ਆ ਉਹਨੂੰ ਉਸ ਤਰੀਕੇ ਨਾਲ ਵਾਰਿਆ ਨਹੀਂ ਇਹਨਾਂ ਦੇ ਮੰਤਰੀਆਂ ਨੂੰ ਜਾਂ ਇਹਨਾਂ ਦੇ ਮੁੱਖ ਮੰਤਰੀ ਨੂੰ ਘੇਰ ਕੇ ਕਦੇ ਸਵਾਲ ਨਹੀਂ ਕੀਤੇ ਕਿ ਆਹ ਕੀ ਪੰਜਾਬ 'ਚ ਹੋ ਰਿਹਾ ਤੁਸੀਂ ਕਦੇ ਹਲੇ ਤੱਕ ਇਸ ਗੱਲ ਦੇ ਉੱਤੇ ਬਹੁਤੇ ਚੈਨਲਾਂ ਨੇ ਵਿਚਾਰ ਚਰਚਾ ਨਹੀਂ ਕੀਤੀ ਕਿ ਚਿੱਟੇ ਦਾ ਕੀ ਹਾਲ ਹੈ ਪੰਜਾਬ ਦੇ ਵਿੱਚ ਕਿੰਨੇ ਮਾਵਾਂ ਦੇ ਪੁੱਤ ਮਰ ਗਏ ਕਿਸੇ ਚੈਨਲ ਨੇ ਅੰਕੜੇ ਨਹੀਂ ਪੇਸ਼ ਕੀਤੇ ਕਿ ਕਿੰਨੇ ਨੌਜਵਾਨ ਮੁੰਡੇ ਰੋਹ ਟੀਕੇ ਨਾਲ ਮਰਦੇ ਆ ਕਿੰਨੀਆਂ ਮਾਵਾਂ ਭੈਣਾਂ ਬਿਲਕਦੀਆਂ ਨੇ ਇਹਦੇ ਬਾਰੇ ਤੁਸੀਂ ਉਸ ਤਰੀਕੇ ਨਾਲ ਜਿਵੇਂ ਤੁਹਾਨੂੰ ਪੱਤਰਕਾਰਤਾ ਕਰਨੀ ਚਾਹੀਦੀ ਸੀ ਕਵਰੇਜ ਕਰਨੀ ਚਾਹੀਦੀ ਨਹੀਂ ਕੀਤੀ ਇਹਨਾਂ ਗੱਲਾਂ ਕਰਕੇ ਵੀ ਰੋਸੇ ਗਿਲੇ ਹੈਗੇ ਨੇ ਹੋਰ ਵੀ ਬਥੇਰੇ ਸਾਡੇ ਮਨਾਂ 'ਚ ਹੈਗੇ ਨੇ ਪਰ ਫਿਰ ਵੀ ਅਸੀਂ ਇਹ ਸਾਡੇ ਆਪਸੀ ਬਖਰੇਵੇਂ ਹੋਣਗੇ ਪਰ ਜਿੱਥੇ ਕੋਈ ਆਵਾਜ਼ ਦੱਬੀ ਜਾਊਗੀ ਜਿਹੜੀ ਆਵਾਜ਼ ਸਾਡੇ ਪੰਜਾਬ ਦੇ ਹੱਕ ਦੀ ਗੱਲ ਕਰਦੀ ਹੋਊਗੀ ਜਾਂ ਜਿਹੜੀ ਆਵਾਜ਼ ਚਲੋ ਕਈ ਭੁੱਲੇ ਭਟਕੇ ਹੋਰ ਪਾਸੇ ਤੁਰ ਪੈਂਦੇ ਆ ਪਰ ਰਾਹ 'ਤੇ ਆ ਜਾਂਦੇ ਨੇ ਉਹਨਾਂ ਆਵਾਜ਼ਾਂ ਨਾਲ ਅਸੀਂ ਹੱਕ ਠੋਕ ਕੇ ਖੜਾਂਗੇ ਮੱਕੜ ਨੂੰ ਕਹਿਣਾ ਦਵੀਨ ਆ ਤੇਰੇ ਨਾਲ ਆ ਐ ਨਹੀਂ ਨਾਲ ਵੀ ਇਕੱਲੇ ਫੇਸਬੁੱਕ ਤੇ ਬੈਠੇ ਨਾਲ ਹੈ ਮੋਰਚਾ ਖੋਲਣ ਚ ਨਾਲ ਆਵਾਂਗੇ ਕੋਈ ਗੱਲ ਨਹੀਂ ਇਹ ਕਰਦੀਆਂ ਹੁੰਦੀਆਂ ਨੇ ਸਰਕਾਰਾਂ ਪਰ ਮੈਂ ਉਹਨਾਂ ਨੂੰ ਫੇਰ ਕਹਿਣਾ ਦੂਜੇ ਦਾ ਬਚ ਗਏ ਤੁਹਾਡਾ ਹਾਲ ਲੋਕ ਮਾੜਾ ਕਰਨਗੇ ਗੱਲ ਯਾਦ ਰੱਖਿਓ ਤੁਸੀਂ ਤਾਂ ਸਾਰੀਆਂ ਹੱਦਾਂ ਟੱਪਦੇ ਤੁਰੇ ਜਾਂਦੇ ਹੋ ਇਦੂ ਧੱਕਾ ਵੱਡਾ ਨਹੀਂ ਹੋ ਸਕਦਾ ਕਿ ਤੁਸੀਂ ਐਡਾ ਮੁਕੱਦਮਾ ਚੱਕ ਕੇ ਇਹੋ ਜਿਹਾ ਮੁਕੱਦਮਾ ਬੰਦੇ ਨੇ ਦਰਜ ਕਰਤਾ ਯਾਰ ਜਿਵੇਂ ਮੇਰੇ ਦੇ ਚੱਕ ਕੇ ਫਰੋਤੀ ਦਾ ਮੁਕੱਦਮਾ ਚਿੱਟੇ ਦਾ ਮੁਕੱਦਮਾ ਦਰਜ ਕਰਤਾ ਸੀ ਉਹੋ ਜਿਹੇ ਇਹਦੇ ਕਰਤਾ ਇਹ ਗੱਲ ਜੁੜਦੀ ਹੈ ਸੋ ਆਓ ਮੈਂ ਫਿਰ ਅਖੀਰ ਤੇ ਕਹਿੰਦਾ ਪੰਜਾਬ ਦੇ ਲੋਕੋ ਉੱਠੋ ਯਾਰ ਬਹੁਤ ਚਿਰ ਹੋ ਗਿਆ ਬਾਈ ਤੁਹਾਨੂੰ ਕਲਪਦਿਆਂ ਨੂੰ ਬਹੁਤ ਚਿਰ ਹੋ ਗਿਆ ਤੁਹਾਨੂੰ ਅਸੀਂ ਇਹੀ ਕੂਕਦੇ ਤੁਰੇ ਆਉਂਦੇ ਹਾਂ ਚੀਕਦੇ ਤੁਰੇ ਆਉਂਦੇ ਹਾਂ ਪੁਕਾਰਦੇ ਤੁਰੇ ਆਉਂਦੇ ਹਾਂ ਉੱਠੋ ਉੱਠੋ ਲੋਕੋ ਉੱਠੋ ਹੁਣ ਅਸੀਂ ਇਹ ਦੁੱਖ ਹੁੰਦੇ ਨੇ ਜਦੋਂ ਲੋਕ ਆਪਣੇ ਹੱਕਾਂ ਦੀ ਲੜਾਈ ਵੀ ਨਹੀਂ ਲੜ ਰਹੇ ਜੀਰੇ ਵਾਲੀ ਗੱਲ ਮੈਂ ਵਾਰ ਵਾਰ ਕਿਉਂ ਕਰਦਾ ਦੁੱਖ ਇਹ ਆਇਆ ਕਿ ਉੱਥੇ 50 ਪਿੰਡਾਂ ਦੀ ਸਮੱਸਿਆ ਲੋਕਾਂ ਨੂੰ ਆਲੇ ਦੁਆਲੇ ਤਕਲੀਫ ਹੈ 50 ਪਿੰਡਾਂ ਦਾ ਨੂੰ ਪਰ ਉੱਥੇ ਬੰਦਾ ਮਸਾਂ ਮੋਰਚੇ 'ਚ 2-250 ਹੁੰਦਾ ਲੋਕ ਚੁੱਪ ਕਰਕੇ ਘਰਾਂ 'ਚ ਬਹਿ ਗਏ ਕੋਈ ਕਹਿੰਦਾ ਮੇਰਾ ਲਾਇਸੈਂਸ ਨਾ ਰੱਦ ਕਰ ਦੇਣ ਕੋਈ ਕਹਿੰਦਾ ਮੇਰੀ ਜ਼ਮੀਨ ਨਾ ਕੁਰਕ ਕਰ ਦੇਣ ਉਹ ਜੇ ਪਾਣੀ ਨਾ ਬਚਿਆ ਹੋਏ ਪਾਣੀ ਜ਼ਹਿਰ ਬਣਿਆ ਪਿਆ ਪਾਣੀ ਕੈਂਸਰ ਦੇ ਰਿਹਾ ਸਾਨੂੰ ਇਹ ਫੈਕਟਰੀਆਂ ਸਾਡੇ ਲਈ ਜੀਵਨ ਨਹੀਂ ਦੇ ਰਹੀਆਂ ਮੌਤ ਦੇ ਰਹੀਆਂ ਨੇ ਤਾਂ ਕਦੋਂ ਉੱਠ ਕੇ ਲੜਾਂਗੇ ਯਾਰ ਆ ਮੁੰਡਾ ਕਹਿੰਦਾ ਮੱਕੜ ਨਾਲ ਕੀ ਕੀਤਾ ਵੀਰੇ ਸੁਣ ਲਈ ਮੈਂ ਸ਼ੁਰੂ ਬੋਲਿਆ ਮੱਕੜ ਨਾਲ ਕੀ ਕੀਤਾ ਮੱਕੜ ਦੇ ਪੋਸਕੋ ਐਕਟ ਲੱਗਿਆ ਬੱਚੇ ਨਾਲ ਬਦਫੈਲੀ ਕਰਨ ਦਾ ਐਕਟ ਹੁੰਦਾ 3 ਸਾਲ ਜ਼ਮਾਨਤ ਨਹੀਂ ਇਹ 'ਚ ਕਿ ਬੀਬੀ ਤੇ ਵੀ ਲੱਗਿਆ ਮੈਂ ਸਾਰੀ ਗੱਲ ਆਪਣੀ ਦੱਸੀ ਆ ਤੇ ਇਸ ਕਰਕੇ ਆਓ ਯਾਰ ਬਹੁਤ ਇਹ ਸਮਾਂ ਨਾ ਨਿਘਾਲ ਗਏ ਤੇ ਮੁੜ ਕੇ ਤੁਸੀਂ ਇਹ ਭੁਲੇਖੇ 'ਚ ਤੁਸੀਂ ਬਹੁਤ ਵੱਡੇ 'ਚ ਫਿਰਦੇ ਹੋ ਵੀ ਅਸੀਂ ਘਰਾਂ 'ਚ ਵੜ ਕੇ ਅਸੀਂ ਚੁੱਪ ਕਰਕੇ ਬਚੇ ਰਹਿ ਜਾਂਗੇ ਜਾਉਂਦੇ ਰਹਿ ਜਾਂਗੇ ਇਹ ਬਾਈ ਸਭ ਦੀ ਵਾਰੀ ਆਉਣੀ ਹੈ ਸਾਰਿਆਂ ਨੂੰ ਇਹਨੇ ਕੱਢ ਕੱਢ ਕੇ ਇਕੱਲੇ ਇਕੱਲੇ ਨੂੰ ਨਖੇੜ ਨਖੇੜ ਕੇ ਦੱਬਣਾ ਕੁੱਟਣਾ ਕੁਚਲਣਾ ਇਹ ਕਰਨਾ ਬਾਈ ਸਰਕਾਰਾਂ ਨੇ ਸਾਡੇ ਏਕੇ ਨਾਲ ਸਾਡੇ ਉੱਠਣ ਨਾਲ ਆਪਾਂ ਉੱਠੇ ਸੀ ਨਿਕਲੇ ਸੀ ਘਰਾਂ ਤੋਂ ਬਾਹਰ ਤਾਂ ਦਿੱਲੀ ਜਾ ਕੇ ਮੋਰਚਾ ਫਤਿਹ ਕਰ ਲਿਆ ਸੀ ਹੁਣ ਵੀ ਜਿੰਨੇ ਮੋਰਚੇ ਲੱਗਦੇ ਨੇ ਪੰਜਾਬ ਦੇ ਵਿੱਚ ਇਹ ਮੋਰਚਿਆਂ ਦੇ ਮਸਲੇ ਹੱਲ ਹੋਣੇ ਆ ਇਹ ਸਰਕਾਰ ਤੋਂ ਭੁੱਲ ਜਾਓ ਕੋਈ ਉਮੀਦ ਕਿਉਂਕਿ ਇਹ ਸਰਕਾਰ ਪੰਜਾਬ ਤੋਂ ਨਹੀਂ ਇਹ ਸਰਕਾਰ ਦਿੱਲੀ ਤੋਂ ਇਹ ਕੇਜਰੀਵਾਲ ਤੋਂ ਚੱਡਿਆਂ ਕੋਲੋਂ ਸਰਕਾਰਾਂ ਚੱਲਦੀਆਂ ਨੇ ਉਹ ਕਿਵੇਂ ਕਰਦੇ ਆ ਉਹ ਕਿਵੇਂ ਦਬਾਉਣ ਦੇ ਤਰੀਕੇ ਨੇ ਉਹਨਾਂ ਕੋਲ ਮੋਦੀ ਵਾਲਾ ਹੱਥ ਕੰਡਾ
कि किवें मोदी दबदा, किवें मोदी जी ने पत्रकार डरा ले, किवें मोदी ने बड़े बड़े होर लोग डरा ले, किवें अपने नाल ला ले जां खरीद ले, जां जिहड़े नहीं झुके वह जेलां सिटते, उही नीति देख के केजरीवाल चढ़े वाली पार्टी चल पी ते उन्हां दे प्रभु थले लग गया आ पंजाब दा मुख्यमंत्री जिहड़ा हमेशा कहिंदा हुंदा सीगा सिर उच्चा चक्कण दा मुल तार रहे हां जी, वी शर्मा नाल नीवी पा के वी सर जांदा जी, उह शेर बोलदा हुंदा सी, हुण तेरा किवें सर रहा उह वी दस दी लोकां नूं, किथे गया तेरा उच्चा सर जिहड़ा वड्डियां वड्डियां टारां मारदा हुंदा सी। हालात पंजाब दे देखो की करी जांदे तुसीं, पंजाब दे लोको सानूं इही पिटदे हुंदे सी वोटां तों पहलां वी बहुत समय तो, वह माड़े ने माड़े ने माड़िया नीतियां वाले लोग ने, तुसीं सानूं गालां कढ़दे हुंदे सी, हुण तुहाडे सामने आउण लग गईआं ना। मैं कहा सी वोटां तों पहलां, मैं कहा 6 महीनिआं बाद मैं लोकां नूं पुछूंगा सरकार बनण तों बाद वी की भाव विकदी है। लतीफपुरे वाली गल बई बार बार करदे आ बई, असीं तां कहिंदे आ वी लतीफपुरे जे मोर्चा लगदा है तां नाल खड़ांगे जाके, पर एवें फेसबुकां दे बोलण दा कोई फायदा नहीं। बहुत बंदे बोल पए इस मसले नूं लैके, पर उत्थे मोर्चे दी लोड़ आ। एक बई कहिंदा बई फेसबुकां दे लोक कहिंदे आ बाहर निकलदा निकलना पैणा, बई ठीक आ फेसबुक दे उत्ते इक माहौल इक वरतांत सिरजना हुंदा, माहौल लोकां च बनाउणा हुंदा, लोकां नूं सच्चाई दसणी हुंदी है, पर लड़ाई मैदाना च आके ही लड़ी जानी है, लड़ाई धरती ते आके ही लड़ी जानी है, तां ही जित्ती जानी है, इह निकलना ही पैणा बई, निकले कले पिसी जाओगे ते मरी जाओगे। सो मैं फिर अखीर ते कहना सरकार नूं भी कहना, वह पत्रकार याली पत्रकार मुलतेज पन्नू नूं भी कहना कि जिहड़े तू फोन कर करके धमकियां दिंदा ना पत्रकारां नूं, कहना मान साहब थोड़े तो बड़े नाराज ने, फिर औखा हो जूगा, समा एक जानी रहिंदा हुंदा, चीकां तेरियां बहुत भज्जियां सी उदों याद कर ला, बाल आने मरवांगा तू कहना बलात्कार दा झूठा, मैं भी उदों बोलिया सी तेरे हक च, होर बथेरे बोले सी तेरे हक च, समा आया लै फेर ना चीक्यो, ये देनियां आउंदियां ने, अज बादल नहीं दे रहे थोड़े सामने, बादलों का की हो रहा अज पता नहीं, हैरान है मैं तां कि बंदे दे दिमाग दे विच जो सत्ता दा गरूर आ जांदा हंकार आ जांदा बंदा सब कुछ भुल जांदा कि हां यही समा चलू, हुण तां आपां थले उतरना ही नहीं। ठीक है जी, यही अपील पंजाब दे लोकां नूं कि आओ खड़ जा करो, इत्थे खड़न की लोड़ है, हुण बड़ा सोचण की लोड़ नहीं, हुण तां पैर जो जुत्ती ना पाओ, जिथे कोई मसला उठ खड़ा हुंदा ते निकल के घरां चो तुर पिया करो। वाहिगुरू जी खालसा, वाहिगुरू जी की फतेह।